बिस्मिल्लाहिर्रहमानिर्रहीम, अस्सलामुअलैकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, 27 मई 2024 दिन सोमवार, और फर्स्ट वीडियो लैके आए थोड़े सामने चबा पुराना तहसील बरवाल जिला सरगोधा तो राणा नसीर अहमद साहब मेरे नाल मौजूद ने, और इन्होंने को डबिया बाड़ियां जर्सियां माशाल्लाह कोई 810 हीरे नग बड़े ही प्यारे इंशाल्लाह ताला बखाने ने। मौके पर आया करो, चेकआउट कराया करो, तसली कराया करो। सालम इंटरचेंज तो तकरीबन 7-8 किलोमीटर का फासला, डिटेल पूरी की है। अस्सलाम वालेकुम साहब, सेहत भी कैसी है साहब? कितने ही रहे आज? आता भाई माशाल्लाह, आज दी वीडियो सिर्फ 7 जानवर मखा रहे, सिर्फ 7 जी। फर्स्ट सेकंड टाइमर बैठियां जी, तकरीबन 3-4 सुइयां, दूसरी सुने वाली हैं जी, 3 गबना 3-4 सुइयां जी। मुंह ओपन करके बखावां दे दूंदी चोगियां बैठियां सारियां इंशाल्लाह। अल्लाह दो दिन फर्स्ट लैक्टेशन फ्रेश कमिंग होने वाले हैं सर जी, बहुत मुख्तसर जड़ी होने सुइयां की। ਸਰ ਜੀ ਇਸਨੇ ਬੱਚੀ ਪੈਦਾ ਕੀਤੀ, ਮੂੰਹ ਤੋਂ 4 ਦਿਨ ਵੈੜੀ ਦੋ ਤੀ ਚੋਗੀ ਵੈੜ ਹੋਣੇ, ਉਹਨੇ ਡਿਲੀਵਰ ਹੋਈ ਸਾਡੇ ਸਾਹਮਣੇ ਬੱਚੀ ਦਿੱਤੀ। ਸੋ ਬੜੇ ਪਿਆਰੇ ਐਪੀਸੋਡ ਹੈ, ਐਂਡ ਤੱਕ ਵੇਖੋ। ਜਿਹੜਾ ਜਾਨਵਰ ਪਸੰਦ ਹੁੰਦਾ ਹੈ ਟੋਕਨ ਬੈਨਾ ਕਰੋ, ਬਿਸ਼ੱਕ ਮੌਕੇ ਤੇ ਆ ਕੇ ਚੈੱਕ ਕਰੋ, ਚੁਆਈ ਕਰੋ, ਤਸੱਲੀ ਕਰੋ, ਲੈ ਜਾਓ। ਟਾਈਮ ਜ਼ਾਰੀ ਕਰਾਂਗੇ, ਚਲਤਾ ਦਾਣਾ ਨੰਬਰ 1। ਮਜ਼ੀਦ ਇਸ ਤਰ੍ਹਾਂ ਕੀ ਵੀਡੀਓ ਦੇਖਨੇ ਕੇ ਲਈ ਹਮਾਰੇ ਜਾਨੀ ਬੇਸ ਚੈਨਲ ਕੋ ਸਬਸਕ੍ਰਾਈਬ ਕਰੇਂ ਔਰ ਬੈਲ ਆਈਕਨ ਕੋ ਪ੍ਰੈਸ ਕਰੇਂ, ਤਾਂ ਕਿ ਮਜ਼ੀਦ ਇਸ ਤਰ੍ਹਾਂ ਕੀ ਵੀਡੀਓ ਕੀ ਨੋਟੀਫਿਕੇਸ਼ਨ ਆਪ ਕੋ ਟਾਈਮ ਪਰ ਮਿਲਤੀ ਰਹੇ। ਬਿਸਮਿਲ੍ਲਾਹਿਰਰਹਮਾਨਿਰਰਹੀਮ। ਦੋਸਤੋ ਜੀ, ਪਹਿਲਾ ਦਾਣਾ ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਰਾਣਾ ਨਸੀਰ ਸਾਹਿਬ ਦੇ ਕੋਲ, ਮਾਸ਼ਾਅੱਲਾ ਜੀ, ਚਬਾ ਪੁਰਾਣਾ ਤਹਿਸੀਲ ਬਲਵਾਲ ਜ਼ਿਲ੍ਹਾ ਸਰਗੋਧਾ ਕ੍ਰਾਸ ਜਾਨਵਰ ਜਰਸੀ ਪਲੱਸ ਚੋਲਿਸਤਾਨੀ, ਤੇ ਮਾਸ਼ਾਅੱਲਾ ਜੀ ਅੱਜ ਤੁਹਾਡੇ ਵਾਸਤੇ ਪੈਕੇਜ ਆਉਣ ਵਾਲੇ ਜੀ। ਵੀਡੀਓ ਬੜੀ ਖਾਸ ਆਉਣ ਵਾਲੀ ਹੈ, ਸਕੂਨ ਦੇ ਨਾਲ ਵੇਖਿਓ। ਜਿਹੜੇ ਭਰਾ ਦੋਸਤ ਸ਼ੌਕ ਨਾਲ ਮੰਗਦੇ ਨੇ ਅੱਛੀ ਕੁਆਲਿਟੀ, ਉਹਨੂੰ ਅੱਜ ਅੱਛੀ ਕੁਆਲਿਟੀ ਫਰਾਹਮ ਕੀਤੀ ਜਾਏਗੀ ਕਿ ਕੁਆਲਿਟੀ ਮਿਆਰ ਤੇ ਸਟੈਂਡਰਡ ਤੇ ਫੋਕਸ ਕਰਿਆ ਕਰੋ। ਰਾਣਾ ਸਾਹਿਬ, ਕ੍ਰਾਸ ਜਾਨਵਰ ਹੈ, ਜਰਸੀ ਜਰਸੀ ਫਰੀਜ਼ੀਅਨ, ਥੋੜਾ ਚੋਲਿਸਤਾਨੀ ਜਰਸੀ ਕਹਿ ਸਕਦੇ ਹੋ, ਜਰਸੀ ਦਾ ਕੰਬੀਨੇਸ਼ਨ ਵੇਖੋ। ਮਾਸ਼ਾਅੱਲਾ ਵੈਰੀ ਕੋਲ ਤੇ ਮਾਸ਼ਾਅੱਲਾ ਜਗ੍ਹਾ ਵੇਖੋ ਕਿਤਨੀ ਖੂਬ। ਅੱਛਾ ਲਚਕ ਕਾਬੂ ਕਰਨਾ ਮੇਰੀ ਜਾਨ, ਕਾਬੂ ਕਰ ਮਾਸ਼ਾਅੱਲਾ ਦੀ ਖਾਨ ਦੇ ਅੰਡਰ ਵਖਾਣ। ਆ ਮਾਸ਼ਾਅੱਲਾ ਯਾਰ, ਤਕਰੀਬਨ 10 ਤੋਂ 15 ਕਰ 10-12 ਦਿਹਾੜੇ ਕੱਢਦੀ ਆ ਜਾਂਦਾ, 10-12 ਦਿਨ ਜੀ ਜੀ। ਜਿਹੜੀ ਅੰਡਰ ਦੀ ਖਿਚਾਵਟ ਦਸਤੀ ਹੈ ਕਿ ਚੰਗਾ ਅੰਡਰ ਬਣਾਉਣਾ, ਬਹੁਤ ਅੱਛਾ ਲਬਾਸ ਬਣਾਉਣ ਦਾ ਜਾਨਵਰ ਹੈ ਜੀ। ਦੂਜਣ ਸੈਕੰਡ ਟਾਈਮਰ ਮਾਸ਼ਾਅੱਲਾ ਕਨਫਰਮ, ਦੂਜਾ ਵਾਰਾ ਮੂੰਹ ਚੋਂ 6 ਦੰਦ ਦੋ ਤੋਂ ਜੀ 6 ਦੰਦ ਵਾਰਾ ਦੂਜਾ ਅਡਰ ਦੀ ਕਲਾਸ ਗੁੱਲੇ ਮੁੱਠਾ ਬਰ ਥਾਣ ਤੁਹਾਡੇ ਸਾਹਮਣੇ ਮੌਜੂਦ ਹੈ, ਤੇ ਚਮਕ ਨਸਲ ਦੱਸਦੀ ਹੈ ਕਿ ਚੀਜ਼ ਕੀ ਹੈ। ਬਾਕੀ ਜਿਹੜੇ ਭਰਾ ਵੀ ਆਣਾ ਚਾਹਣ ਮੌਕੇ ਤੇ ਆ ਕੇ ਤਸੱਲੀਆਂ ਦੇ ਨਾਲ ਚੈੱਕ ਆਊਟ ਕਰਨ, ਥਣ ਪਾਸ ਕਰਨ, ਯੈਸ ਕਰਨ ਤੇ ਲੈਕ ਜਾਣ ਤੇ ਪੈਕੇਜ ਹੋਣੇ ਨਾਲ ਭਾਈ ਕਾਫੀ ਮੌਸਮ ਗਰਮ ਹੈ ਜੀ, ਠੀਕ ਹੈ। ਮੁਖਤਸਰ 9 ਬਾਰ ਪੈਕੇਜ ਕਰੀ, ਪੈਕੇਜ ਪੈਕੇਜ ਵਾਲੇ ਰੇਟ ਦੇਣੇ ਇਨਸ਼ਾਅੱਲਾ ਜੀ। ਵੈੜੀ ਹੈ ਮੇਰੀ 4.25 ਲੱਖ ਰੁਪਏ ਦੀ, ਔਰ ਅਸੀਂ 4 ਵੀ ਨਹੀਂ ਮੰਗਣਾ। ਜਿਸ ਭਾਈ ਨੂੰ ਪਸੰਦ ਆਵੇ ਯੈਸ ਨੋ ਚੋ, 3,85,000 ਰੁਪਏ। 3,85,000 ਦੋਸਤੋ, ਅੱਜ ਕੱਲ ਦੀ ਮਾਰਕੀਟ ਦਾ ਰੇਟ ਐ ਰੇਟ 3,85,000। ਪਹਿਲਾ ਦਾਣਾ ਗੱਬਣ ਵੈੜ, ਕੱਚੀ ਵੈੜ, ਦਾੜੇ 8-10 ਕਰਦੀ ਹੈ। ਮੌਕੇ ਤੱਕ ਚੈੱਕ ਕਰਕੇ ਸੱਲੀ ਕਰਕੇ ਲੈ ਜਾਓ। 3,65,000 ਚਲਤੇ, ਅਗਰ 3,85,000 ਚਲਤੇ ਅਗਲੀ ਬਰੇਡ। ਦੋਸਤੋ ਜੀ, ਜਾਨਵਰ ਨੰਬਰ ਆ ਗਿਆ ਜੇ 2, ਸੈਕੰਡ ਨੰਬਰ ਫਿਰਦਾ ਚੱਲੇ ਕੋਈ, ਫਿਰ ਤੋੜ ਕੇ ਵਿਖਾ। ਡੱਬਾ ਬਾੜਾ ਜਾਨਵਰ, ਜਿਹੜੇ ਬੜਾ ਸ਼ੌਕੀਨ ਨੇ ਨਾ ਡੱਬੀਆਂ ਬਾੜੀਆਂ ਸੋਹਣੀਆਂ ਵੈੜਾਂ ਦੇ, ਉਹਨਾਂ ਭਰਾਵਾਂ ਲਈ ਇਹ ਪੈਕੇਜ ਜੇ ਮਾਸ਼ਾਅੱਲਾ ਜੀ। ਬਰੀਕ ਗਰਦਨ ਲੰਬੀ ਸਵਾਈ ਵਾਲੀ ਵੇਖ ਲਓ, ਪੁੱਠਾ ਚੈੱਕ ਕਰ ਲਓ, ਥੱਲੇ ਅਡਰ ਚੈੱਕ ਕਰ ਲਓ, ਗੁੱਲੇ ਚੈੱਕ ਕਰ ਲਓ। ਮਾਸ਼ਾਅੱਲਾ ਦਾ ਕਮੈਂਟ ਜ਼ਰੂਰ ਕਰਿਓ, ਸਾਡਾ ਮਕਸਦ ਤੁਹਾਡੇ ਲਈ ਅੱਛੀ ਤੋਂ ਅੱਛੀ ਚੀਜ਼ ਲਿਆਉਣਾ, ਤੁਹਾਡੇ ਤੱਕ ਮਾਸ਼ਾਅੱਲਾ ਜੀ ਅੱਛੀ ਚੀਜ਼ ਪਹੁੰਚਾਉਣਾ। ਸਾਡਾ ਮਕਸਦ ਹੈ ਕਿ ਕੁਆਲਿਟੀ ਬਰੀਡ ਦੇ ਉੱਤੇ ਫੋਕਸ ਹੋਣਾ ਚਾਹੀਦਾ। ਬਾਕੀ ਡਿਟੇਲ ਕੀ ਹੈ, ਰਾਣਾ ਸਾਹਿਬ ਕੋਲ ਲੈਂਦੇ ਆ ਕਿ ਡੱਬੀ ਬਾੜੀ ਹਲੇ ਇਹ ਵੀ ਕੱਚੀ। ਪਹਿਲਾਂ ਫੇਸ ਵੇਖੋ ਮਾਸ਼ਾਅੱਲਾ, ਇੰਪੋਰਟਡ ਫੇਸ ਨਾਲ ਛੋਟਾ ਕੰਨ, ਗਰਦਨ ਸੋਹਣੀ, ਲੰਬਾਈ ਵੇਖੋ, ਪੁੱਠਾ ਵੇਖੋ, ਵੈਰੀ ਕੋਲ ਜੀ। ਠੀਕ
ਕੱਚੀ ਕੱਚੀ 3,65,000 ਦੀ ਵੈੜੀ ਦੇ 3,65,000 ਦੀ ਦੁੱਧ ਦੀ ਪਹਿਲੀ 3,85 ਦਾਣਾ ਨੰਬਰ 2 3,65,000 ਮੌਕੇ ਤੇ ਆ ਕੇ ਚੈੱਕ ਕਰੋ ਸੁਰਾਈ ਯਾਰ ਗਰਦਨ ਲੰਮੀ ਪੂਰੀ ਬੋਡੀ ਸਟਰਕਚਰ ਵੇਖੋ ਡੱਬਾ ਵਾਲਾ ਰੰਗ ਅੱਜ ਕੱਚੀ ਪਈ ਹੈ ਵੇਖੋ ਰਬੜ ਆ ਰਡਰ ਹੈ ਇਹਦਾ ਚੈੱਕ ਕਰੋ ਨਾ 3,65,000 ਦਾਣਾ ਨੰਬਰ 2 ਚਲਤਾ ਦਾਣਾ ਨੰਬਰ 3 ਕੇ ਦੁੱਧ ਦੀ ਚੈੱਕ ਕਰੋ ਇੱਕ ਰੈਡ ਫਰੀਜ਼ੀਅਨ ਦੇ ਵਿੱਚ ਬੜੀ ਪਿਆਰੀ ਜਿਹੀ ਚੀਜ਼ ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਅੱਛੀ ਚੀਜ਼ ਲੈਣਾ ਚਾਹੁੰਦੇ ਹੋ ਕੁਆਲਿਟੀ ਲੈਣਾ ਚਾਹੁੰਦੇ ਹੋ ਬੱਚਾ ਚੈੱਕ ਕਰੋ ਜਿਹੜਾ ਬੱਚਾ ਸਾਂਭ ਲਵੇਗਾ ਉਹ ਹੀ ਆਖੇਗਾ ਕਿ ਵਾਕਈ ਕੋਈ ਚੀਜ਼ ਹੈ ਬਾਕੀ ਦੁੱਧ ਦੀ ਕਪੈਸਿਟੀ ਬਹੁਤ ਅੱਛੀ ਮੌਕੇ ਦੀਆਂ ਚੁਆਈਆਂ ਹੋਣਗੀਆਂ ਔਰ ਕਲਾਸ ਕੁਆਲਿਟੀ ਤੁਹਾਡੇ ਸਾਹਮਣੇ ਮੇਰੇ ਉਹ ਦੋਸਤ ਭਰਾ ਜਿਹੜੇ ਪਸੰਦ ਕਰਦੇ ਨੇ ਅੱਛੀ ਬਰੀਡ ਅਤੇ ਬਲੱਡ ਨੂੰ ਉਹਨਾਂ ਵਾਸਤੇ ਅੱਜ ਬੜੀ ਪਿਆਰੀ ਜਿਹੀ ਚੀਜ਼ ਹੈ ਰਾਣਾ ਸਾਹਿਬ ਕੋਲੋਂ ਡਿਟੇਲ ਪੂਰੀ ਲੈਣੀ ਹੈ ਰਾਣਾ ਨਸੀਰ ਸਾਹਿਬ ਗਾਂ ਕਿੰਨੇ ਅਰਸੇ ਦੀ ਸੂਈ ਹੈ ਮਹੀਨੇ ਦੀ ਸੂਈ ਹੋਈ ਬੱਚਾ ਬੱਚਾ ਅੱਗੇ ਪੱਲੀ ਸਾਡਾ ਆਪ ਹੋ ਇਹ ਐ ਵੇਖੋ ਜੀ ਬੱਚਾ ਦੰਦੋ ਛਿੱਕੀ ਹੋਣੀ ਪੂਰੀ ਪੂਰੀ ਕੰਨੀਆਂ ਵਾਲੇ ਬਰਾਬਰ ਕਰ ਖਰੀ ਹੈ ਮੂੰਹ ਦੀ ਪਿੱਛੇ ਬੱਚਾ ਮੌਕੇ ਦੀ ਚੁਆਈ ਕਿੰਨੀ 16-17 ਲੀਟਰ ਚਵਾ ਕੇ ਦੇਵਾਂਗੇ ਇਨਸ਼ਾਅੱਲਾ ਕੋਈ ਬਰਾ ਵੀ ਆ ਕੇ ਮੌਕੇ ਚੁਆਈ ਦੁੱਧ ਜੀ 16-17 ਲੀਟਰ ਦੀ ਮੌਕੇ ਦੀ ਮਿਲਕਿੰਗ ਮੁੱਠ ਭਰ ਥਣਾ ਦੇ ਨਾਲ ਔਰ ਕੱਟ ਵਾਲਾ ਲਿਬਾਸ ਹੈ ਕੋਈ ਮੇਰਾ ਭਰਾ ਦੋਸਤ ਆਉਣਾ ਚਾਹੇ ਜੀ ਤਸੱਲੀ ਦੇ ਨਾਲ ਆ ਕੇ ਚੈੱਕ ਆਊਟ ਕਰੇ ਆਪਣਾ ਜਾਨਵਰ ਯੈਸ ਕਰੇ ਤਾਂ ਲੈ ਕੇ ਜਾਵੇ ਵੇਖੋ ਅੱਛੀ ਚੀਜ਼ ਦੇ ਉੱਤੇ ਫੋਕਸ ਕਰਿਆ ਕਰੋ ਮਹੀਨੇ ਦੀ ਸੂਈ ਆਈ ਤੁਹਾਨੂੰ ਪੈਕੇਜ ਲੱਗਣ ਲੱਗਾ ਜੀ ਜੀ ਰਾ ਸਾਹਿਬ ਕਿੰਨਾ ਪੈਕੇਜ ਗਾਂ ਮੇਰੀ 4.5 ਤੋਂ ਬਾਹਰ ਆਇਆ ਜੀ ਅੱਛਾ ਪਰ ਅਸੀਂ ਉਹ ਰੇਟ ਨਹੀਂ ਦੇਣੇ ਜੀ ਹਾਂ ਨਾ ਤੇ ਇਸ ਭਾਈ ਨੂੰ ਵੀ ਪਸੰਦ ਆਵੇ ਨਾ ਯੈਸ ਨੋਚੋ 3,85,000 ਬੱਚਾ ਬੱਚਾ ਤੇ ਮੌਕੇ ਦੀ ਚੁਆਈ ਕਿੰਨੀ 16-17 ਕਿਲੋ ਤੋਰ ਬਾਈ 16-17 ਲੀਟਰ ਦੀ ਮਿਲਕਿੰਗ 3,80,000 ਐ ਥਲੇ ਬਰੀਡਰ ਬੱਚਾ ਬੜੀ ਖੂਬਸੂਰਤ ਜਿਹੀ ਚੀਜ਼ ਚਲਤਾ ਦਾਣਾ ਨੰਬਰ 4 ਕੀ ਤਰ੍ਹਾਂ ਦੋਸਤੋ ਜੀ ਅਗਲਾ ਜਾਨਵਰ ਸਕਰੀਨ ਦੇ ਉੱਤੇ ਤੁਹਾਡੇ ਸਾਹਮਣੇ ਯੰਗ ਜਿਵੇਂ ਰਾਣਾ ਸਾਹਿਬ ਨੇ ਗੱਲ ਕੀਤੀ ਸੀ ਨਾ ਕਿ ਪਹਿਲਣਾ ਦੂਜਣਾ ਇਨਸ਼ਾਅੱਲਾ ਤਾਲਾ ਪੂਰੀ ਵੀਡੀਓ 'ਚ ਮਾਲ ਹੋਏਗਾ ਯੰਗ ਬਲੱਡ ਯੰਗ ਬਰੀਡ ਪਹਿਲਣਾ ਤੇ ਦੂਜਣਾ ਅੱਜ ਤੁਹਾਡੇ ਵਾਸਤੇ ਮਾਸ਼ਾ ਜੀ ਉਹ ਹੀ ਮੁੱਠ ਭਰ ਗੁੱਲੇ ਖੂਬਸੂਰਤ ਫਸਟ ਟਾਈਮਰ ਸੈਕਿੰਡ ਟਾਈਮਰ ਵੈੜਾ ਲੈ ਕੇ ਹਾਜ਼ਰ ਹੋਏ ਆ ਗੁੱਲੇ ਸੋਨੇ ਨੇ ਮੁੱਠ ਭਰ ਥਣ ਨੇ ਕ੍ਰਾਸ ਜਾਨਵਰ ਜ਼ਰੂਰ ਹੈ ਹਲਕਾ ਜਿਹਾ ਚੋਲਿਸਤਾਨੀ ਲੇਕਿਨ ਮਾਸ਼ਾ ਜੀ ਨਾਲ ਚੱਲਣ ਵਾਲਾ ਮੌਸਮ ਦੇ ਬਰੀਡ ਚੰਗੀ ਹੈ ਬੱਚਾ ਕੀ ਹੈ ਉਹ ਵੀ ਪੂਰੀ ਡਿਟੇਲ ਲੈਣਾ ਪਹਿਲੇ ਅਡਰ ਕੱਟ ਵਾਲਾ ਵੇਖ ਲਓ ਜੀ ਰਾਣਾ ਸਾਹਿਬ ਪੱਕੀ ਗੱਲ ਹੈ ਚਲੋ ਛਿੱਗੀ ਹੋ ਰਹੀ ਹੈ ਚਲੋ ਪਹਿਲਾਂ ਨਹੀਂ ਦੂਜਣ ਚੁਆਈ ਕੀ ਹੈ ਸਰ ਜੀ ਇਹਦੇ ਥੱਲੇ ਵੀ ਤਕਰੀਬਨ 13-14 ਕਿਲੋ ਹੈ ਬੱਚਾ ਬੱਚਾ 13-14 ਲੀਟਰ ਦੀ ਚੁਆਈ ਫ੍ਰੀਜ਼ੀਅਨ ਚੋਲਿਸਤਾਨੀ ਚੁਆ ਸਹੀ ਹੈ ਕੋਈ ਥਣ ਕਿਸੇ ਕਿਸਮ ਦਾ ਇਸ਼ੂ ਕੋਈ ਭਾਈ ਆਵੇ ਆ ਕੇ ਚਵਾਈ ਕਰੇ ਆਪਣੀ ਗੱਲ ਮੁਕਤਸਾਰ ਹੋ ਗਈ ਯੈਸ ਨੋ ਜੋ 3,65,000 ਦੀ ਇਹ ਵੀ ਦੇ ਨਹੀਂ ਰਾਣਾ ਸਾਹਿਬ ਕਿਸੇ ਤੇ ਰਿਆਇਤ ਕਰੋ ਕਿਸੇ ਤੇ ਰਿਆਇਤ ਅੱਛਾ ਜੀ 3,55,000 ਰੁਪਏ ਦੀ ਵੈੜੀ ਦੇ 3,55 ਹੈ ਕੋਈ ਹਾਂ ਨਾ ਨਹੀਂ ਸਰ ਜੀ ਬਹੁਤ ਮੁਕਤ ਦੋਤਰੀ 3,55 ਜਾਣ ਦੇ ਅੰਦਰ ਨੂੰ ਦੋਸਤੋ ਜੀ ਦਾਣਾ ਨੰਬਰ ਤੁਹਾਡੇ ਸਾਹਮਣੇ ਆ ਅੱਛੀ ਚੀਜ਼ ਕੁਆਲਿਟੀ ਕਲਾਸ 3,55,000 ਚ ਯੈਸ ਨੋ ਕੋਈ ਬਰਾ ਪਸੰਦ ਕਰੇ ਜਲਦੀ ਆਉਣ ਵਾਲੇ ਨੂੰ ਪਹਿਲੇ ਮਿਲਣੀ ਹੈ ਚਲਤੇ ਅਗਲੀ ਬਰੀਡ ਤੇ ਦੋਸਤੋ ਜੀ ਇੱਕ ਹੋਰ ਜਰਸੀ ਤੇ ਚੋਲਿਸਤਾਨੀ ਫਰੀਜ਼ਨ ਦਾ ਕ੍ਰਾਸ ਟੱਚ ਜਾਨਵਰ ਜਿਹੜੇ ਵੀ ਜਾਨਵਰ ਕ੍ਰਾਸ ਹੋਣੇ ਨੇ ਤੁਹਾਨੂੰ ਦੱਸਣਾ ਕਿ ਕ੍ਰਾਸ ਨੇ ਔਰ ਮੁੱਠ ਵਾਲੇ ਥਣ ਨੇ ਅਡਰ ਵੇਖ ਲਓ ਤੁਹਾਡੇ ਸਾਹਮਣੇ ਹੈ ਇਸ ਟਾਈਮ ਮੌਕੇ ਦੀ ਕੀ ਚੁਆਈ ਹੈ ਵੈੜ ਕੋਲ ਕੱਦ ਬੁੱਤ ਕੀ ਹੈ ਪੂਰੀ ਡਿਟੇਲ ਲੈਂਦੇ ਰਾਣਾ ਸਾਹਿਬ ਆਓ ਜੀ ਵੈੜ ਇੱਕ ਵਾਰੀ ਵੇਖੋ ਨਾ ਰਾਣਾ ਸਾਹਿਬ ਬਰੀਕ ਜਿਲਦ ਵਾਲੀ ਕਿੰਨਾ ਮੌਕੇ ਦੀ ਚੁਆ ਹੈ ਚਾਰੇ ਥਣ ਕਾਲੇ ਮਾਸ਼ਾਅੱਲਾ ਜੀ ਘਟ ਵਾਲਾ ਆਰਡਰ ਜੀ
ਤੇ ਬਹੁਤ ਮناسب ਰੇਟ ਦੇਣਾ ਇਸ ਵੈੜੀ ਆਏ ਮਕੂਲ ਰੇਟ ਕਰਨ ਲੱਗੇ ਛੱਡੋ ਬਾਤ ਤੁਸੀਂ ਆਏ ਪੈਕੇਜ ਕਰ ਸੋ ਸਰ ਜੀ ਖਾਂਗਣਾ ਦਾ ਰੇਟ ਦੇ ਦੇ ਪੱਕੀ ਗੱਲ ਨਹੀਂ ਪੱਕੀ ਗੱਲ ਦੁੱਧ ਦੀ ਖਾਂਗਣਾ ਦਾ ਰੇਟ ਰਾਣਾ ਕਹਿ ਰਿਹਾ ਅੱਜ 10 ਤੋਂ 12 ਲੀਟਰ ਵਾਲੀ ਗਾਂ ਪਿੱਛੇ ਬੱਚਾ ਸਜਰੀ ਸੂਈ ਹੋਈ ਕਿੰਨੇ ਦੀ ਭਾਈ ਆ ਸਰ ਜਿਹੜਾ ਵੀ ਭਾਈ ਆਵੇ ਇੱਥੇ ਨੋ ਬਾਰਗੇਨਿੰਗ ਹੋਣੀ ਹੈ ਇਹਦੇ ਰੇਟ ਹਾਂ ਨਾ ਸਿਰਫ ਔਰ ਸਿਰਫ 2,65,000 ਰੁਪਏ ਦੀ ਵੈੜੀ ਦੇ ਸਭ ਤੋਂ ਸਸਤਾ ਤਰੀਨ ਜਾਨਵਰ ਅੱਜ ਦੀ ਵੀਡੀਓ ਦਾ ਜੀ 2,65,000 ਦਾ ਜਾਨਵਰ ਸਕਰੀਨ ਤੇ ਸਾਹਮਣੇ ਆ ਮੋਟੀ ਆਕੇ ਛੋਟਾ ਕਾਨੇ ਤੇ ਜਰਸੀ ਦਾ ਕੰਬੀਨੇਸ਼ਨ ਹੈ 2,65,000 ਕੋਈ ਮਾਸ਼ਲੀ ਪੈਸੇ ਜੋ ਪੈਸੇ ਨੇ ਪਿੱਛੇ ਬੱਚਾ 10-12 ਲੀਟਰ ਦੀ ਚੁਆਈ ਕਰਾ ਕੇ ਅਗਰ ਕਾਲੇ ਗੁੱਲੇ ਵੇਖੀਏ ਖਾਂਗਣ ਦਾ ਰੇਟ ਅੱਜ ਜਿਹੜਾ ਰਾਣਾ ਸਾਹਿਬ ਨੇ ਲਾ ਦਿੱਤਾ ਹੈ ਬਿਹਤਰੀਨ ਜਿਹੀ ਚੀਜ਼ ਚੱਲਤੇ ਅਗਲੀ ਖੂਬਸੂਰਤ ਗਾਇ ਲੋ ਜੀ ਦੋਸਤੋ ਅੱਜ ਦੀ ਵੀਡੀਓ ਦਾ ਮੋਲ ਮਾਸ਼ਾਅੱਲਾ ਜੀ ਫੁੱਲ ਵੱਡੀ ਵੈੜ ਖੂਬਸੂਰਤ ਤਰੀਨ ਹੀਰਾ ਸੱਜਰ ਸੂਈ ਹੋਈ ਔਰ ਰਾਣਾ ਸਾਹਿਬ ਦਾ ਮਾਸ਼ਾਅੱਲਾ ਜੀ ਅੱਜ ਦੀ ਵੀਡੀਓ ਦਾ ਟਾਪ ਕਲਾਸ ਦਾ ਦਾਣਾ ਕਿਸੇ ਦੋਸਤ ਭਰਾ ਨੂੰ ਚਾਹੀਦਾ ਹੋਵੇ ਤਾਂ ਰਾਬਤਾ ਕਰ ਸਕਦਾ ਹੈ ਐਸੀ ਅੱਜ ਦੀ ਵੀਡੀਓ ਦਾ ਸਭ ਤੋਂ ਹੈਵੀ ਵੇਟ ਟਾਪ ਕਲਾਸ ਦੀ ਚੀਜ਼ ਮਿਲਕਿੰਗ ਰਿਕਾਰਡ ਬਹੁਤ ਅੱਛਾ ਗੁੱਲੇ ਪਾਵਰ ਵਾਲੇ ਤੇ ਕੱਟ ਵਾਲਾ ਲਿਬਾਸ ਤੇ ਫਰੈਸ਼ ਕਾਵਿੰਗ ਹਰ ਚੀਜ਼ ਇਸ ਵੈਰ ਚ ਪੂਰੀ ਹੈ ਕਿ ਇੱਥੇ ਵਿਖਾਵਾਂ ਤੇ ਮਾਸ਼ਾਅੱਲਾ ਜੀ ਇੱਥੋਂ ਵੇਖ ਕੇ ਇੱਕ ਵਾਰੀ ਗੁੱਲੇ ਵੇਖ ਕੇ ਆਉਣੇ ਨੇ ਇੱਕ ਵਾਰੀ ਮਾਸ਼ਾਅੱਲਾ ਜੀ ਇੱਥੋਂ ਵੇਖ ਕੇ ਗੁੱਲੇ ਆਉਣੇ ਨੇ ਮਾਸ਼ਾਅੱਲਾ ਜੀ ਰਾਣਾ ਸਾਹਿਬ ਜਰਸੀ ਬੱਚੀ ਬੂਤੀ ਵਿਖਾ ਕੇ ਪਿੱਛੇ ਵੱਛੀ ਰਾਣਾ ਸਾਹਿਬ ਵੈੜ ਦੀ ਲੈਂਥ ਲੰਬਾਈ ਬੜੀ ਹੈ ਇਹ ਵੱਛੀ ਜੇ ਥੱਲੇ ਰਾਣਾ ਸਾਹਿਬ ਮੌਕੇ ਦੀ ਕੇ ਛੁਆਈ ਆ ਜਿਹੜਾ ਬੋਲਾ ਬੋਲਾ ਇਤਨਾ ਤੇ ਹੌਲੀ ਹੌਲੀ ਜਾ ਕੇ ਜਿਵੇਂ ਜਿਵੇਂ ਚੁਆਈਆਂ ਲੱਗਣੀਆਂ ਕੀ ਹਿਸਾਬ ਹੋਣਾ ਤੁਹਾਨੂੰ ਪੂਰੀਆਂ ਡਿਟੇਲਾਂ ਦਿੰਦੇ ਆ ਗੱਲਬਾਤ ਪੂਰੀ ਦੱਸਦੇ ਆ ਰਾਣਾ ਸਾਹਿਬ ਕੋਲੋਂ ਲੈ ਕੇ ਇਨਸ਼ਾਅੱਲਾ ਤਾਲਾ ਕੇ ਚੀਜ਼ ਕੀ ਹੈ ਉਹਦੀ ਦਾ ਬਲੱਡ ਕੀ ਹੈ ਮਿਆਰ ਕੀ ਹੈ ਕੁਆਲਿਟੀ ਕੀ ਹੈ ਰਾਣਾ ਨਸੀਰ ਸਾਹਿਬ ਫਿਰ ਵੀ ਕੋਈ ਮੁਬਤਾ ਪਿਆਰ ਕੋਈ ਫਿਰ ਗਰਮੀ ਬੜੀ ਹੈ ਸਰ ਜੀ ਨੋ ਬਾਰ ਗਨਿੰਗ ਦਾ ਰੇਟ ਦੇ ਦਈਏ ਬਾਈ ਹਾਂ ਨਾਲ ਆ ਯਸ ਹਾਂ ਨਾਲ ਆ ਜੀ ਜਿਸ ਭਾਈ ਨੂੰ ਪਸੰਦ ਆਵੇ ਉੱਤੇ ਤੋਰੋ ਜੀ ਐਡੀ ਵੱਡੀ ਵੈੜ ਇਹ ਕੱਦ ਬੋਤ ਇਹ ਹਾਈਟ ਇਹ ਬਲੱਡ ਲਾਈਨ ਫਿਰ ਪਿੱਛੇ ਵੀ ਬੱਚੀ ਤੇ 20+ ਮੌਕੇ ਤੇ ਚੁਆ ਕੇ ਤਸਲੀਆਂ ਨਾਲ ਆ ਕੇ ਚੈੱਕ ਆਊਟ ਕਰਕੇ ਲਿਜਾ ਸਕਦੇ ਚਲਤੇ ਅਗਲੀ ਬਰੀਡ ਕਿਤੇ ਦੁੱਧ ਦੀ ਚੈੱਕ ਕਰੋ ਹੁਣੇ ਹੁਣੇ ਫਰੈਸ਼ ਬਿਲਕੁਲ ਸੱਜਰ ਸੂਈ ਹੋਈ ਵੈਣ ਇਹ ਹੁਣੇ ਹੁਣੇ ਡਿਲੀਵਰ ਹੋਈਏ ਤੇ ਮਾਸ਼ਾਅੱਲਾ ਜੀ ਅਸੀਂ ਆ ਕੇ ਘਬਰਾਵਾਂ ਨੂੰ ਸ਼ੋਕ ਕਰਾ ਦਈਏ ਬੱਚਾ ਰੱਖਦੇ ਥੱਲੇ ਇੱਥੇ ਕਿਧਰੇ ਉੱਥੇ ਵਿੱਚ ਖੁਲਰੀ ਤੇ ਰੱਖਦੇ ਇਹ ਇੱਥੇ ਬੱਚਾ ਦਿੱਤਾ ਸੁਜੀ ਵੱਛੀ ਤੇ ਇਹ ਵੱਛੀ ਤੁਹਾਡੇ ਸਾਹਮਣੇ 44 ਸਥਾਨੀ ਕ੍ਰਾਸ 'ਚ ਵੱਛੀ ਜੇ ਖਲੋ ਵੀ ਨਹੀਂ ਸਕਦੀ ਤੇ ਲੇਕਿਨ ਚੀਜ਼ ਤੁਹਾਨੂੰ ਵਿਖਾਣੀ ਹੈ ਇਹ ਚੀਜ਼ ਵੇਖੋ ਜੀ ਰਾਣਾ ਸਾਹਿਬ ਚੋਗੀ ਚਾਰ ਦੰਦ ਫਸਟ ਟਾਈਮਰ ਮਾਸ਼ਾਅੱਲਾ ਜੀ ਬਲੱਡ ਪੂਰਾ ਜੀ ਜੀ ਬਲੱਡ ਲੈਣ ਵੇਖੋ ਕਿਤਨੀ ਆਲਾ ਨਸਲ ਹੈ ਜਰਸੀ ਕ੍ਰਾਸ ਹੁਣੇ ਹੁਣੇ ਸੱਜਰ ਸੂਈ ਜੀ ਬਿਲਕੁਲ ਜੀ ਹਲੇ ਤੱਕ ਜੋ ਕੋ ਜਾਇ ਦੇ ਖੋਲ ਜੀ ਬਿਲਕੁਲ ਜੀ ਥਨ ਵੇਖੋ ਮਾਸ਼ਾਅੱਲਾ ਮੋਟ 12 ਉਸੇ ਜੀ ਦੁੱਧ ਜੀ ਗੁੱਲੇ ਸੋਹਣੇ ਨੇ ਵਾਕਈ ਕੋਈ ਸ਼ੱਕ ਹੀ ਨਹੀਂ ਆ ਵੇਖ ਲਓ ਇਹਦੇ ਵੀ ਵੇਖ ਲਓ ਅਡਰ ਵੀ ਬੜਾ ਸੋਹਣਾ ਬਣਾਇਆ ਸੋ ਹਲੇ ਜੇਰ ਸ਼ੇਰ ਸੱਜ ਕੇ ਜਿਵੇਂ ਜਿਵੇਂ ਚੁਆਈਆਂ ਹੋਣ ਲੱਗਣ ਗੀਆਂ ਫਿਰ ਪਿੱਛੇ ਵੱਛੀ ਹੈ ਫਿਰ ਪਤਾ ਲੱਗਦਾ ਰਹੇਗਾ ਅੱਜ ਦੀ ਡੇਟ 'ਚ ਰਾਣਾ ਸਾਹਿਬ ਕੀ ਗੱਲ ਭਾਈ ਆਤਬ ਅੱਜ ਦੀ ਡੇਟ 'ਚ ਇਸ ਲਬਾਸ ਦੇ ਨਾਲ ਜਿਸ ਭਾਈ ਨੂੰ ਵੈੜੀ ਪਸੰਦ ਆਵੇ ਨਾ ਅਸੀਂ ਕੋਈ ਲੰਮਾ ਰੇਟ ਨਹੀਂ ਮੰਗਣਾ ਹਾਂ ਔਰ ਨਾ 4.5 ਹਾਂ ਨਾ ਚੋ ਚਮਕ ਵੇਖੋ ਵੈੜੀ ਕੋਲ ਹਾਂ ਨਾ 385,000 ਦੇ 385 ਦੋਵੇਂ ਕਿਸੇ ਬਰਾ ਦੋਸਤ ਨੂੰ ਚਾਹੀਦੀ ਹੋਵੇ 3,65,75,80 ਇਹੀ ਰੇਟ ਅੱਜ ਦੀ ਵੀਡੀਓ ਸਾਰੇ ਰਹੇ ਨੇ ਕਿਸੇ ਬਰਾ ਨੂੰ ਚਾਹੀਦੀ ਹੋਵੇ ਤੇ ਜਲਦੀ ਰਾਬਤਾ ਕਰਦੇ ਅਸੀਂ ਅੱਜ ਦੀ ਵੀਡੀਓ ਦਾ ਆਖਰੀ ਜਾਨਵਰ ਕਿਵੇਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ ਰਾਣਾ ਸਾਹਿਬ ਕੋਲ ਹਮੇਸ਼ਾ ਅੱਛੀ ਕੈਟਾਗਰੀ ਮੌਜੂਦ ਹੋਈਏ ਔਰ ਮੌਕੇ ਤੱਕ ਲਿਜਾ ਸਕਦੇ ਲਾਫੀ ਜੀ ਪਾਕਿਸਤਾਨ